أعوذ بالله من الشيطان الرجيم بسم الله الرحمن الرحيم گزارش ہے بھائی سورۃ یاسین دے بارے اسی پڑھ رہے ہیں سورۃ یاسین دے بارے میں عرض کیتا ہا کہ اس دا مرکزی نقطہ یہ ہے اگر اس دا مرکزی نقطہ ہی اسی پہچان لیے وہ دعوت جیڑی اس سورت مبارکہ دے وچ دتی گئی ہے جیڑی اسی ہر مشرک نو دینی ہے تے خود اگر دنیا مسلمان ہوئے یا نہ ہوئے کوئی مشرک مسلمان ہوئے یا نہ ہوئے مسلمان کم از کم صراط مستقیم تے آ جا لیکن ساڈی بدبختی ہے کہ شیطان نے سانو ہور مسائل دے وچ الجھا دیتا اور ساڈا اصل جڑا مسئلہ ہاں جی مسلمان دا توحید باری تعالیٰ دا پرچار وہ کنڈ پیچھے ہو گیا ہاں جی تسی اندازہ لا لو بھائی جیڑا بھی مشرک روئے زمین تے پایا جاندا ہے اور جیڑا بھی رسول آیا دعوت لے کے کوئی دعوت لے کے آیا کہ غیر اللہ دی عبادت نہیں کر غیر اللہ نو مشکل کشا نہیں سمجھنا اس کو دعاواں نہیں کرنیا اس دیاں نظراں نہیں دینیا اے لا الہ الا اللہ دا مفہوم ہاں جی جیڑا کہ اس سورت مبارکہ دے دعویٰ دے وچ اسی بڑی اچھی طرح سمجھ چکے ہاں اگو جڑی علت بیان کردے نے جڑی وجہ بیان کردے نے درباراں نو سجاون دیاں وہ کسے بت دا دربار بنا کے سجایا جاوے یا کسے میت دا دربار بنا کے سجایا جاوے تے اوتھے حاضریاں دتا جاوے ایکو ہی وجہ بیان کیتی جاندی اوتھے حاضریاں دی کہ اسی ایتھوں شفاعت کراون آیا سفارش کراون آیا کہ تاکہ ساڈے مسائل سیدھے رہن اس دا رد ہے اس سورت مبارکہ دے تسی مینوں دسو بھائی اگر اے دعویٰ سمجھ لیا جاوے اس سورت دا نفس مضمون نو سمجھ لیا جاوے مسلماناں دے وچ کوئی خباثت رس کچھ ایتھے اصل تے آمن تے تو کسے دی نہیں ٹکدی ہاں جی باقی تہاڈے سامنے ہی جو حالات چل رہے ہیں اچھا جی اس دے وچ دعوے دے وچ ایک مثال دے کے بندہ مومن دی مثال دے کے ہاں جی باری تعالیٰ نے سمجھایا بھائی اس نے جڑی دعوت اپنے قوم دے سامنے پیش کیتی وہ یہو ہی دعوت آئی کہ اگر اے شفاعت کر بھی لواں کہ اللہ پاک دے ارادیاں نو نہیں بدل سکدے اے سمجھ جس شفاعت دے وچ اللہ پاک دے ارادے دی تبدیلی لے آؤ گے وہ شرک ہو جائے اس دا مطلب ہے تسی اللہ پاک دے علم دے وچ نقص پاؤ گے بھئی اے بندہ اس قابل ہے کہ اس نو بخشنا چاہیے کہ نہیں بخشنا چاہیے اس دا مطلب ہے وہ ہستی جڑی شفاعت کردی پئی ہے وہ اللہ پاک نو جتلان دی پئی ہے کہ اللہ پاک اتنا بخشے جاون دے قابل اس لئی فرض دے اندازے جلے اندازہ گیا اس جملے نو اس دعوت نو بندہ ہے مومن دی نو بھئی اگر یہ شفاعت کرنی تے اللہ پاک دے ارادے نو نہیں بدل سکتے اگر لیا کے جملہ شرطیہ لیا کے
ਇਹ ਸਾਬਤ ਕੀਤਾ ਵੀ ਇਹ ਸ਼ਫਾਤ ਇਹਨਾਂ ਦੀ ਰੱਖੀ ਨਹੀਂ, ਆਲਮੇ ਬਰਜ਼ਖ ਦੇ ਵਿੱਚ ਜਿਹੜਾ ਚਲਾ ਗਿਆ ਉਹਦੀ ਕੋਈ ਸ਼ਫਾਤ ਨਹੀਂ ਰੱਖੀ ਬਾਰੀ ਤਾਲਾ। ਅਸਲ ਮੁੱਦਾ ਇਹ ਹੈ, ਦਾਵਾ ਇਹ ਹੈ, ਹਾਂਜੀ ਇਹ ਪੜ੍ਹ ਰਿਹਾ ਅਸੀਂ 32 ਆਯਾਤ ਪੜ੍ਹ ਚੁੱਕੇ ਹਾਂ ਸਰਕਾਰ, ਹਾਂਜੀ 30 ਨੰਬਰ 33 ਨੰਬਰ ਹੈ ਤੇ ਮੁਬਾਰਕਾ, ਇਸ ਦੇ ਵਿੱਚ ਦਲੀਲ ਹੋਣੀ ਸ਼ੁਰੂ ਹੋਈ, ਦਲੀਲ ਅਕਲੀ। ਅਬ ਆਯਤ ਲਹੁਮ ਅਲ ਅਰਦ ਅਲ ਮੈਤਾ, ਤੋਂ ਇਹਨਾਂ ਲਈ ਨਿਸ਼ਾਨੀ ਹੈ ਮੁਰਦਾ ਜ਼ਮੀਨ। ਕਿਹਨਾਂ ਲਈ ਨਿਸ਼ਾਨੀ ਹੈ ਮੁਰਦਾ ਜ਼ਮੀਨ? ਮੁਸ਼ਰਕੀਨ ਲਈ ਨਿਸ਼ਾਨੀ ਹੈ ਮੁਰਦਾ ਜ਼ਮੀਨ, ਜਿਹੜੇ ਕਿਸ ਚੀਜ਼ ਦੇ ਕਾਇਲ ਨੇ ਕਿ ਅਸੀਂ ਜਿਹੜੇ ਇਸ ਦਰਬਾਰੇ ਆਲੀਆ ਤੇ ਹਾਜ਼ਰੀ ਦਿੱਤੀ ਹੈ, ਇਸ ਦਰਬਾਰ ਸ਼ਰੀਫ ਤੇ ਹਾਜ਼ਰੀ ਦਿੱਤੀ ਹੈ, ਅਸੀਂ ਜਦੋਂ ਦਰਬਾਰ ਦਾ ਨਾਂ ਲੈਂਦੇ ਹਾਂ ਨਾ ਤੇ ਸਾਨੂੰ ਮੁਸਲਮਾਨਾਂ ਨੂੰ ਆਪਣੇ ਦਰਬਾਰ ਸਾਹਮਣੇ ਆਉਂਦੇ ਨੇ ਨਜ਼ਰ, ਉਹ ਭਾਈ ਸਾਹਿਬ ਜਿਹੜਾ ਬੁੱਤ ਦਾ ਬਣਿਆ ਹੁੰਦਾ ਉਹਨੂੰ ਵੀ ਦਰਬਾਰ ਆਖਦੇ ਨੇ, ਜਿਹੜਾ ਚੰਦ ਦਾ ਬਣਾਉਂਦੇ ਨੇ ਉਹਨੂੰ ਵੀ ਦਰਬਾਰ ਆਖਦੇ ਨੇ, ਜਿਹੜਾ ਤਾਰਿਆਂ ਦਾ ਬਣਾਉਂਦੇ ਨੇ ਉਹਨੂੰ ਵੀ ਦਰਬਾਰ ਆਖਦੇ ਨੇ, ਤੇ ਜਿਹੜਾ ਅੱਗ ਦਾ ਬਣਾਉਂਦੇ ਨੇ ਉਹਨੂੰ ਵੀ ਦਰਬਾਰ ਆਖਦੇ ਨੇ, ਹਾਂਜੀ। ਵਾਜਤੁਮ ਲਹੁਮੁਲ ਅਰਦੁਲ ਮੈਤਾ, ਤੋਂ ਮੁਰਦਾ ਜ਼ਮੀਨ ਇਹਨਾਂ ਲਈ ਨਿਸ਼ਾਨੀ ਹੈ। ਕੀ ਨਿਸ਼ਾਨੀ? ਆਹ ਜੈ ਨਾ ਹਮ ਨੇ ਜ਼ਿੰਦਾ ਕੀਆ, ਮੁਰਦਾ ਜ਼ਮੀਨ ਨੂੰ ਕਿਸ ਜ਼ਿੰਦਾ ਕੀਆ? ਆਹ ਜੈ ਨਾ ਹਮ ਨੇ ਜ਼ਿੰਦਾ ਕੀਆ, ਲਾ ਗੈਰਾ ਕਿਸੇ ਹੋਰ ਨੇ ਜ਼ਿੰਦਾ ਕੀਤਾ, ਇਹਦਾ ਮਤਲਬ ਹੈ ਯਾ ਸਾਡੇ ਨਾਲ ਕਿਸੇ ਦੀ ਸ਼ਰਾਕਤ ਨਹੀਂ ਆਈ ਹੈ ਜ਼ਿੰਦਗੀ ਦੇਵਣ ਜ਼ਮੀਨ ਨੂੰ, ਕਿਸੇ ਦੀ ਸਿਫਾਰਿਸ਼ ਨਹੀਂ ਹੈ ਮਤਲੂਬ ਬਾਰੀ ਤਾਲਾ ਇਸ ਜ਼ਮੀਨ ਦੇ ਖਿੱਤੇ ਨੂੰ ਜ਼ਿੰਦਗੀ ਦੇ, ਉਹ ਕੋਈ ਮੇਰੇ ਕੋਲ ਸਿਫਾਰਿਸ਼ਾਂ ਕੋਈ ਕਰਦਾ ਹੈ? ਆਹ ਯੈ ਨਾ ਹਾ ਵਾ ਆ ਹਰਜ ਨਾ ਮੇਨ ਹਾ ਹੱਬਾ, ਔਰ ਉਸਦੇ ਵਿੱਚੋਂ ਗੱਲਾ ਕਹਿ ਉਗਾਇਆ ਹਮਨੇ ਹਮਨੇ ਨਿਕਾਲਾ ਲਾ ਗੈਰਾ, ਇਸਦਾ ਮਤਲਬ ਕੀ ਹੈ? ਨਿਸ਼ਾਨੀ ਦਿੰਦਾ ਪਿਆ ਨਾ ਬਾਰੀ ਤਾਲਾ, ਆਪਣੀ ਸ਼ਰਾਕਤ ਦੀ ਨਫੀ ਕਰ ਰਿਹਾ, ਸ਼ਫਾਤ ਦੀ ਨਫੀ ਕਰ ਰਿਹਾ, ਵੀ ਇਹ ਸਾਰਾ ਨਿਜ਼ਾਮ ਜਿਹੜਾ ਮੈਂ ਚਲਾਉਂਦਾ ਪਿਆ ਇਹ ਸ਼ਫਾਤ ਤੋਂ ਬਗੈਰ ਕੱਲਾ ਮੈਂ ਮੁਦੱਬਰ ਉਲ ਅਮੂਰ ਹਾਂ ਤੇ ਮੈਂ ਚਲਾਉਂਦਾ ਪਿਆ, ਮੈਂ ਸਿਫਾਰਿਸ਼ਾਂ ਦੇ ਨਿਜ਼ਾਮ ਨਹੀਂ ਚਲਾਉਂਦਾ ਪਿਆ। ਬਾਤ ਕੋਈ ਪੱਲੇ ਪਈ ਹੈ? ਹੁਣ ਮੈਨੂੰ ਦੱਸੋ ਤੁਸੀਂ, ਇਹ ਜੇ ਸਾਡਾ ਕੰਮ ਹੱਬਾ ਗੱਲਾ ਉਗਾਇਆ ਹਮਨੇ ਫਮੀਨ ਹੋ ਜਾਂ ਕੋਲੂਨ, ਇਹ ਹੁਣ ਸ਼ਰਮ ਦਵਾਈ ਗਈ ਹੈ, ਇਹਦੇ ਵਿੱਚੋਂ ਖਾਂਦੇ ਨਹੀਂ, ਇਹ ਖਾਂਦੇ ਕਿਸ ਦਾ ਨੇ? ਕਿਸ ਦਾ ਖਾਂਦੇ ਨੇ? ਮੁਸ਼ਰਕ, ਜਿਹੜੇ ਮੁਸ਼ਰਕ ਕੋਲੋਂ ਵੀ ਪੁੱਛੋ ਬਈ ਤੂੰ ਕਿਸ ਦਾ ਖਾਣਾ ਹੈ, ਹਾਂਜੀ ਫਿਰ ਸਾਡੇ ਇਮਾਨ ਦੇ ਵਿੱਚ ਰੱਤੀ ਬਰਾਬਰ ਹਰਫ ਨਹੀਂ ਆਉਂਦਾ ਬਈ ਅਸੀਂ ਮਸਜਿਦਾਂ ਦੇ ਵਿੱਚ ਨਾਰੇ ਲਾਵੀਏ ਤੇਰਾ ਖਾਵਾਂ ਮੈਂ ਤੇਰੇ ਗੀਤ ਗਾਵਾਂ ਯਾ ਰਸੂਲ ਅੱਲਾ, ਸਾਡੇ ਇਮਾਨ ਨੂੰ ਕੁਛ ਵੀ ਨਹੀਂ ਆਉਂਦਾ ਕਿ ਅੱਗੇ ਅਸੀਂ ਇੱਕ ਸ਼ਰੀਫ ਆਦਮੀ ਨੂੰ ਦਾ ਨਾਂ ਰੱਖ ਦੇਈਏ ਦਾਤਾ, ਸਾਡੇ ਇਮਾਨ ਦੇ ਵਿੱਚ ਕੋਈ ਹਰਫ ਨਹੀਂ ਆਉਂਦਾ ਵੀ ਕਿਸੇ ਦਾ ਨਾਂ ਰੱਖ ਦੇਈਏ ਗੰਜਬਾਗ। ਜਿਹੜਾ ਹਮਨੇ ਪੈਦਾ ਕੀਆ, ਜੋ ਹਮਨੇ ਪੈਦਾ ਕੀਆ, ਜੋ ਹਮਨੇ ਗੱਲਾਂ ਪੈਦਾ ਕੀਆ, ਫਮੇਨ ਹੋ ਜਾਂ ਕੋਲੂਨ, ਉਸਨੇ ਸੇ ਖਾਤੇ ਹੈ, ਕਿਸੇ ਦਾਤਾ ਕਾ ਨਹੀਂ ਖਾਤੇ, ਨਾ ਕਿਸੇ ਦਾਤਾ ਦੀ ਫਰਮਾਇਸ਼ ਤੇ ਅਸੀਂ ਇਹ ਗੱਲੇ ਪੈਦਾ ਕਰਦੇ ਹਾਂ, ਕੋਈ ਸਿਫਾਰਿਸ਼ਾਂ ਨਹੀਂ ਚੱਲਦੀਆਂ ਸਾਡੇ ਕੋਲ। ਮੈਂ ਦੱਸੋ ਅਖੇ ਕੁਰਾਨ ਸਮਝ ਨਹੀਂ ਆਉਂਦਾ, ਇਹ ਲੜਦੇ ਪਏ ਨੇ ਮੌਲਵੀ ਹਜ਼ਰਾਤ ਇਸ ਚੀਜ਼ਾਂ ਤੇ ਲੜਦੇ ਪਏ ਨੇ ਭਾਈ ਸਾਹਿਬ। ਫਮਿਨ ਹੋ ਯਾ ਕਲੂਨ ਵਜਾ ਅਲਨਾ ਫੀਹਾ ਜੰਨਾਤ ਮਿਨ ਨਖੀਲ, ਔਰ ਇਸ ਦੇ ਵਿੱਚ ਕਿਸ ਦੇ ਵਿੱਚ ਜ਼ਮੀਨ ਦੇ ਵਿੱਚ ਜੰਨਾਤ
ਖਜੂਰ ਦੇ ਬਾਗ ਹਮਨੇ ਬਣਾਏ, ਹਮਨੇ ਬਗੈਰ ਸਿਫਾਰਿਸ਼ ਦੇ, ਬਗੈਰ ਸ਼ਰਾਕਤ ਦੇ। ਵਾਨਾਬ ਅੰਗੂਰ, ਅੰਗੂਰਾਂ ਵਿੱਚ ਸ਼ਰਾਕਤ ਹੈ ਕਿਸੇ ਦੀ? ਅੰਗੂਰ ਕਿਸੇ ਦੀ ਸਿਫਾਰਿਸ਼ ਤੇ ਬਣਾਏ ਜਾ ਰਹੇ ਨੇ? ਇਸ ਲਈ ਤੁਹਾਡਾ ਇਹ ਸਿਫਾਰਿਸ਼ ਦਾ ਨਜ਼ਰੀਆ ਕਿ ਅਸੀਂ ਇਹਨਾਂ ਕਬਰਾਂ ਤੋਂ ਸਿਫਾਰਿਸ਼ ਕਰਾਉਣੇ ਆਏ, ਅਸੀਂ ਇਸ ਬੁੱਤ ਕਦੇ ਤੇ ਸਿਫਾਰਿਸ਼ ਕਰਾਉਣ ਆਇਆ, ਬਿਲਕੁਲ ਬਾਤਲ ਹੈ। ਅਸੀਂ ਕੋਈ ਐਸੇ ਸਿਫਾਰਿਸ਼ ਨਹੀਂ ਬਣਾਏ। ਹਾਂਜੀ, ਵਫਜਰਨਾ ਫੀਹਾ ਮਿਨਲ ਉਯੂਨ, ਔਰ ਹਮਨੇ ਜ਼ਮੀਨ ਕੋ ਫਾੜ ਕਰ ਇਸ ਮੇ ਸੇ ਚਸ਼ਮੇ ਨਿਕਾਲ, ਜ਼ਮੀਨ ਨੂੰ ਫਾੜ ਕੇ ਚਸ਼ਮੇ ਅਸੀਂ ਕੱਢੇ ਬਗੈਰ ਸ਼ਰਾਕਤ ਦੇ। ਕਿਸੇ ਦੀ ਸ਼ਰਾਕਤ ਕੋਈ ਨਹੀਂ ਆਈ ਤੇ ਨਾ ਕੋਈ ਕਿਸੇ ਦੀ ਸਿਫਾਰਿਸ਼ ਆਈ। ਇਹ ਕਿਉਂ ਕੱਢੇ? ਹਾਂਜੀ, ਇਹ ਸਾਰਾ ਕੁਛ ਕਿਉਂ ਕੀਤਾ? ਪਾਣੀ ਦਾ ਨਿਜ਼ਾਮ ਕਿਉਂ ਬਣਾਇਆ? ਲੈ ਯਾ ਕੋਲੂ ਮਿਨ ਸਮਰੇ ਹੀ, ਕਿ ਇਸ ਦੇ ਫਲਾਂ ਦੇ ਵਿੱਚੋਂ ਖਾਓ। ਹਾਂਜੀ, ਵਮਾ ਆਮੇ ਲੱਤ ਹੋ ਇਹਦੀ ਹੈ, ਇਹਨਾਂ ਵਿੱਚੋਂ ਤੁਸੀਂ ਕਿਹੜਾ ਬਣਾਇਆ? ਇਹਨਾਂ ਦੇ ਹੱਥਾਂ ਨੇ ਨਹੀਂ ਬਣਾਏ, ਇਹ ਅੰਗੂਰ ਇਹਨਾਂ ਨੇ ਨਹੀਂ ਬਣਾਏ, ਇਹ ਖਜੂਰ ਦੇ ਦਰਖਤ ਇਹਨਾਂ ਨੇ ਨਹੀਂ ਬਣਾਏ, ਇਹ ਜ਼ਮੀਨ ਨੂੰ ਫਾੜ ਕੇ ਚਸ਼ਮੇ ਜਾਰੀ ਇਹਨਾਂ ਨੇ ਨਹੀਂ ਕੀਤੇ, ਹਮਨੇ ਜਾਰੀ ਕੀਏ। ਲਓ ਜੀ, ਕੁਛ ਪੱਲੇ ਰਹਿ ਜਾਂਦਾ ਇਹ ਜਿਹੜੇ ਅੱਲਾ ਪਾਕ ਦੇ ਸ਼ਰੀਕ ਕਰਾਰ ਦਿੰਦੇ ਨੇ, ਸਿਫਾਰਸ਼ੀ ਕਰਾਰ ਦਿੰਦੇ ਨੇ। ਅਫਲਾ ਯਸ਼ਕੁਰੂਨ, ਕਿਆ ਇਹ ਬਾਤ ਨੂੰ ਸਮਝ ਕੇ ਕਿ ਅੱਲਾ ਹੀ ਖਾਲਕ ਹੈ ਜੀ, ਫਿਰ ਇਹ ਸ਼ੁਕਰ ਅਦਾ ਨਹੀਂ ਕਰਨਗੇ ਉਸ ਦੀਆਂ ਨੇਮਤਾਂ ਖਾਵਣ ਤੇ? ਯਸ਼ਕੁਰੂਨ ਦਾ ਮਫੂਲ ਮਾਜ਼ੂਫ ਹੈ, ਕਿਆ ਇਹ ਮੇਰੀ ਇਹ ਨੇਮਤੋਂ ਪੇ ਸ਼ੁਕਰ ਅਦਾ ਨਹੀਂ ਕਰੇਂਗੇ? ਗੈਰ ਕਾ ਸ਼ੁਕਰ ਅਦਾ ਕਰੇਂਗੇ, ਗੈਰ ਕੀ ਤਰਫ ਮਨਸੂਬ ਕਰੇਂਗੇ? ਅਫਲਾ ਯਸ਼ਕੁਰੂਨ, ਸੁਭਾਨ ਪਾਕ ਹੈ ਵੋ ਜ਼ਾਤ ਅੱਲਾ ਜੀ, ਉਸ ਕੋ ਕਿਸੇ ਸ਼ਰੀਕ ਕੀ ਜ਼ਰੂਰਤ ਨਹੀਂ। ਸੁਭਾਨ ਦੇ ਨਾਲ ਕੀ ਦੱਸਿਆ ਜਾ ਰਿਹਾ ਹੈ ਕਿ ਇਹ ਪਿਛਲੇ ਜਿਹੜੇ ਕੰਮ ਜੇ ਇਹ ਬਗੈਰ ਸਿਫਾਰਿਸ਼ਾਂ ਤੋਂ ਹੋਏ ਜੇ, ਬਗੈਰ ਸ਼ੁਰਕਾ ਤੋਂ ਹੋਏ ਜੇ, ਉਹ ਬਹੁਤ ਅਜ਼ੀਮ ਹਸਤੀ ਏ, ਉਹ ਪਾ ਕੇ ਸਿਫਾਰਿਸ਼ਾਂ ਤੋਂ, ਉਹ ਸ਼ੁਰਕਾ ਤੋਂ ਪਾ ਕੇ, ਅੱਲਾ ਜੀ ਖਾਲਕ ਅੱਲਾ ਜ਼ਵਾਜ ਕੁੱਲਾ, ਸਾਰੇ ਜ਼ੌਜ ਉਸ ਬਣਾ, ਸਾਰੇ ਜੋੜੇ ਉਸ ਬਣਾਏ, ਵਿੱਚ ਕਿਸੇ ਇੱਕ ਜੋੜੇ ਦੇ, ਕਿਸੇ ਵਾਇਰਸ ਦੇ ਜੋੜੇ ਦੇ, ਕਿਸੇ ਬੈਕਟੀਰੀਆ ਦੇ ਜੋੜੇ ਤੇ, ਉਹ ਚੀਜ਼ਾਂ ਜਿਹੜੀਆਂ ਅੱਖ ਦੇ ਨਾਲ ਨਜ਼ਰ ਨਹੀਂ ਆਉਂਦੀਆਂ ਕਿਸੇ ਪੀਰ ਫਕੀਰ ਦਾ ਹੱਥ ਕੋਈ, ਕਿਸੇ ਦੀ ਸ਼ਰਾਕਤ ਕੋਈ ਨਹੀਂ, ਕਿਸੇ ਦੀ ਸਿਫਾਰਿਸ਼ ਨਾਲ ਅਸੀਂ ਨਹੀਂ ਬਣਾ, ਇਹ ਸਾਰੇ ਅਸੀਂ ਬਣਾਏ। ਕੁੱਲਾ ਤਾਕੀਦ, ਸਾਰੇ ਦੇ ਸਾਰੇ। ਮੀਮਾ ਤੁਮ ਬੇਤੁਲ ਅਰਦੋ, ਜਿਹੜੇ ਜ਼ਮੀਨ ਚੀਜ਼ਾਂ ਪੈਦਾ ਕਰਦੀ ਹੈ ਵੀ ਉਹਦੇ ਦੇ ਵਿੱਚ ਵੀ ਤੇ ਜੋੜੇ ਨੇ। ਹਾਂਜੀ, ਵਾ ਮੀਨ ਅਨਫੁਸਿਹਿਮ, ਔਰ ਇਹਨਾਂ ਦੇ ਵਿੱਚ ਵੀ ਜੋੜੇ ਕਹਿ ਬਣਾਏ, ਹਮਨੇ ਬਣਾਏ, ਬਗੈਰ ਸਿਫਾਰਿਸ਼ੀਓ ਕੇ ਬਣਾਏ, ਬਗੈਰ ਸ਼ੁਰਕਾ ਕੇ ਬਣਾਏ। ਵਾ ਮਿਮਾ ਲਾ ਯਾਲਮ, ਔਰ ਉਹ ਜੋੜੇ ਵੀ ਜਿਹੜੇ ਇਹਨਾਂ ਦੀ ਖਾਬ ਖਿਆਲ ਵਿੱਚ ਨਹੀਂ, ਉਹ ਵੀ ਅਸੀਂ ਬਣਾ, ਉਹ ਵੀ ਬਗੈਰ ਸ਼ਰੀਕਾਂ ਦੇ ਬਣਾਏ, ਕਿਉਂਕਿ ਅਸੀਂ ਸੁਭਾਨ ਹਾਂ, ਪਾਕ ਹਾਂ, ਸਾਡੀ ਸ਼ਾਨ ਬਹੁਤ ਬੁਲੰਦ ਹੈ ਕਿ ਅਸੀਂ ਸਿਫਾਰਿਸ਼ਾਂ ਦੇ ਸਿਰ ਤੇ ਰਵੀਏ, ਬਈ ਇੱਥੇ ਗੱਲਾਂ ਉਗਾਵੀਏ, ਇੱਥੇ ਨਾ ਉਗਾਵੀਏ, ਕਿਉਂਕਿ ਆਲਮ ਉਲ ਗੈਬ ਹਮਾਰੀ ਜ਼ਾਤ ਹੈ, ਸਾਨੂੰ ਸਿਫਾਰਿਸ਼ਾਂ ਦੀ ਕੀ ਲੋੜ ਹੈ? ਵਾ ਆਇਆ ਤੂੰ ਹੋਰ ਨਿਸ਼ਾਨੀ ਲੈ ਲਓ,
ਲਹੁਮ ਲੈਲ, ਇਹਨਾਂ ਲਈ, ਕਿੰਨਾ ਲਈ, ਜਿਹੜੇ ਅੱਲਾ ਪਾਕ ਦੇ ਸ਼ਰੀਕ ਕਰਾਰ ਦਿੰਦੇ ਨੇ, ਜਿਹੜੇ ਸਫਾਰਸ਼ੀ ਕਰਾਰ ਦੇ ਕੇ ਬਹਾਨਾ ਬਣਾ ਕੇ ਦਰਗਾਹਾਂ ਸਜਾਉਂਦੇ ਨੇ, ਉਹਨਾਂ ਲਈ ਨਿਸ਼ਾਨੀ ਕੀ ਹੈ? ਨਿਸ਼ਾਨੀ ਹੈ ਲੈਲ, ਅਲ ਲੈਲ, ਰਾਤ ਨਿਸ਼ਾਨੀ ਹੈ। ਹਾਂਜੀ, ਨਸਲ ਹੋ ਮਿਨ ਹੁਣ ਨਹਾਰਾ, ਅਸੀਂ ਕੀ ਇਹ ਦਿਨ ਨੂੰ ਖਿੱਚ ਲੈਂਦੇ ਹਾਂ, ਸੂਰਜ ਨੂੰ ਖਿੱਚ ਲੈਂਦੇ ਹਾਂ ਤੇ ਰਾਤ ਚੜ ਆਉਂਦੀ ਹੈ, ਇਹ ਅਸੀਂ ਕਰਨੇ ਆ। ਨਸਲਫ ਜਮਾ ਦਾ ਸੀਗਾ, ਹਮ ਕਰਦੇ ਹੈ ਲਾ ਗੈਰਾ, ਕੋਈ ਸੇ ਸਫਾਰਸ਼ੀ ਦੇ ਕਹਿਣ ਤੇ ਅਸੀਂ ਨਹੀਂ ਕਰਦੇ। ਹਾਂਜੀ, ਫੈਜ਼ਾ ਹੁਮ ਮੁਜ਼ਲਿਮੂਨ, ਅਚਾਨਕ ਇਹਨਾਂ ਤੇ ਰਾਤ ਛਾ ਜਾਂਦੀ ਹੈ। ਵਾ ਸ਼ਮਸੋ ਤਜਰੀ ਲੇ ਮੁਸਤਕਿਰ ਲਾ, ਔਰ ਸੂਰਜ ਆਪਣੇ ਮਦਾਰ ਤੇ ਚੱਲਦਾ। ਹਾਂਜੀ, ਇਹਨੂੰ ਕਿੰਨੇ ਲਾਇਆ ਹੈ, ਇਹ ਵੀ ਆ ਜਾਂਦੀ ਅੱਗੇ ਬਾਤ। ਜ਼ਾਲਿਕਾ ਤਕਦੀਰੁਲ ਅਜ਼ੀਜ਼ਿਲ ਅਲੀਮ, ਇਹ ਕਿੰਨੇ ਕਰਾਰ ਦਿੱਤਾ ਹੋਇਆ ਹੈ, ਇਹ ਕਿੰਨੇ ਉਹਦਾ ਮਦਾਰ ਕਾਇਮ ਕੀਤਾ ਹੋਇਆ ਹੈ, ਕਿੰਨੇ ਉਹਦੀ ਡਿਊਟੀ ਲਾਈ ਹੈ ਅਲ ਅਜ਼ੀਜ਼ ਨੇ। ਕੋਈ ਗੈਰ ਅਲ ਅਜ਼ੀਜ਼ ਨੂੰ ਨਹੀਂ ਪਹੁੰਚ ਸਕਦਾ ਕਿ ਉਸਦੀ ਸੂਰਜ ਮੰਨੇ, ਇਸ ਲਈ ਉਹ ਸ਼ਰਾਕਤ ਦਾ ਹੱਕਦਾਰ ਵੀ ਨਹੀਂ ਹੈ। ਉਹਨੂੰ ਅਸੀਂ ਸਫਾਰਸ਼ੀ ਵੀ ਨਹੀਂ ਬਣਾਇਆ ਕਿ ਅਸੀਂ ਸੂਰਜ ਨੂੰ ਐਸ ਮਦਾਰ ਤੇ ਚਲਾਈਏ ਜਾਂ ਐਸ ਮਦਾਰ ਤੇ ਚਲਾਈਏ, ਅਸੀਂ ਕਿਸੇ ਕੋਲ ਸਲਾਹ ਮਸ਼ਵਰਾ ਨਹੀਂ ਲੈਂਦੇ। ਅਲ ਅਲੀਮ, ਸਾਡੀ ਜ਼ਾਤ ਜਾਣਨ ਵਾਲੀ ਹੈ ਕਿ ਇਸਦਾ ਮਦਾਰ ਕਿਵੇਂ ਕਾਇਮ ਕਰਨਾ ਸੂਰਜ ਦਾ। ਨਾ ਕੋਈ ਕਿਸੇ ਨੂੰ ਸ਼ਰਾਕਤ ਦੀ ਜ਼ਰੂਰਤ ਹੈ, ਨਾ ਕੋਈ ਸਾਨੂੰ ਸਫਾਰਿਸ਼ ਦੀ ਜ਼ਰੂਰਤ ਹੈ। ਬਲ ਕਮਰਾ ਕਦਰ ਨਾ ਹੋ, ਔਰ ਚੰਦ ਦਾ ਰਸਤਾ ਕਿੰਨੇ ਮੁਕਰਰ ਕੀਤਾ, ਉਹਦੀ ਤਕਦੀਰ ਕਿੰਨੇ ਲਿਖੀ, ਚੰਦੀ ਹਮਨੇ ਮੁਕਰਰ ਕੀ ਮਨਾਜ਼ਿਲਾ, ਉਹਦੀਆਂ ਮੰਜ਼ਲਾਂ ਬਕਾਇਦਾ ਬਣਾਈਆਂ। ਹੱਤਾ ਆਦਾ ਕਲ ਉਰਜੂਨਿਲ ਕਦੀਮ, ਹੱਤਾ ਕਿ ਉਹਨੂੰ ਇੰਜ ਬਣਾ ਦਿੰਦੇ ਆ ਕਿ ਜਿਵੇਂ ਸੁੱਖੀ ਹੋਈ ਟਹਿਣੀ ਹੁੰਦੀ ਪੁਰਾਣੀ, ਐਵੇਂ ਕਿਉਂ ਨਾ ਪੁਰਾਣੀ ਟਹਿਣੀ ਹੁੰਦੀ ਹੈ, ਉਹ ਮੁੜ ਨਹੀਂ ਜਾਂਦੀ ਸੁੱਕ ਕੇ। ਹਾਂਜੀ, ਉਹ ਚੰਦ ਵੀ ਇਸ ਤਰ੍ਹਾਂ ਨਾ ਮੁੜਿਆ ਹੋਇਆ ਛੋਟਾ ਜਿਹਾ ਰਹਿ ਜਾਂਦਾ। ਲਾ ਸ਼ਮਸੋ ਯੰਬਗੀ ਲਹਾ, ਸੂਰਜ ਦੀ ਜ਼ਰੂਰਤ ਨਹੀਂ ਕਿ ਕੀ ਇਹ ਚੰਦ ਤੇ ਚੜ ਦੌੜੇ, ਅੰਤੋਦਰੇ ਕਲ ਕਮਰ ਕਿ ਚੰਦ ਤੇ ਚੜ ਦੌੜੇ। ਬੱਲਾ ਲੈ ਲਓ ਸਾਬੇ ਕੋ ਨਹਾਰ, ਰਾਤ ਦੀ ਜ਼ਰੂਰਤ ਨਹੀਂ ਕਿ ਦਿਨ ਤੂੰ ਪਹਿਲੇ ਆ ਜਾਵੇ। ਬਕੁੱਲੁਨ ਫੀ ਫਲਕਿਨ ਯਸ ਬਹੂਨ, ਸਾਰੇ ਕੀ ਫਲਕ ਦੇ ਵਿੱਚ, ਜ਼ਮੀਨ ਵ ਆਸਮਾਨ ਦੇ ਵਿੱਚ ਆਪਣੀ ਡਿਊਟੀਆਂ ਦੇ ਮਦਾਰ ਤੇ ਕਾਇਮ ਨੇ। ਵਾਯਤੁਲਹ, ਇੱਕ ਨਿਸ਼ਾਨੀ ਹੋਰ ਲੈ ਲਓ, ਇੱਕ ਨਿਸ਼ਾਨੀ ਮੁਸ਼ਰਕੀਨ ਵਾਸਤੇ ਹੋਰ, ਇੱਕ ਨਿਸ਼ਾਨੀ ਜਿਹੜੇ ਸਫਾਰਸ਼ੀ ਸਮਝ ਕੇ ਗੈਰੁੱਲਾ ਕੋਲ ਦੁਆਵਾਂ ਕਰਦੇ ਨੇ ਤੇ ਉਹਨਾਂ ਦੀ ਇਬਾਦਤ ਕਰਦੇ ਨੇ ਤੇ ਨਜ਼ਰਾਂ ਦਿੰਦੇ ਨੇ, ਉਹਨਾਂ ਲਈ ਹੋਰ ਉਹ ਕੀ ਨਿਸ਼ਾਨੀ ਹੈ? ਅੰਨਾ ਹਮਲਨਾ ਜ਼ੁਰਿਯਤਹੁ ਫਿਲ ਫੁਲਕ ਕਿਲ ਮਸ਼ਹੂਨ, ਕਿ ਬਰੀ ਹੋਈ ਕਸ਼ਤੀ ਦੇ ਵਿੱਚ ਇਹਨਾਂ ਦੀ ਔਲਾਦ ਨੂੰ ਸਵਾਰ ਕਰ ਦਿੰਦੇ। ਇਹ ਆਮ ਗੱਲ ਹੈ ਕਿ ਬਰੀ ਹੋਈ ਕਸ਼ਤੀ ਵਿੱਚ ਸਵਾਰ ਨਹੀਂ ਹੁੰਦੇ, ਉਸ ਨੂੰ ਚਲਾਉਣ ਹਮ ਚਲਾਤੇ ਹੈ। ਪਾਣੀ ਦੀ ਸਾਖ ਕਿੰਨੇ ਪੈਦਾ ਕੀਤੀ ਹੈ ਕਿ ਉੱਤੇ ਕਸ਼ਤੀਆਂ ਚੱਲ ਸਕਣ। ਹਾਂਜੀ, ਵਖਲਕ ਨਾਲ ਹੁਮੇ ਮਿਸਲੇ, ਔਰ ਇਸ ਦੀ ਮਿਸਲ, ਕਿਸ ਦੀ ਮਿਸਲ, ਕਸ਼ਤੀ ਦੀ ਮਿਸਲ, ਹੋਰ ਚੀਜ਼ਾਂ ਵੀ ਅਸਾਂ ਬਣਾਈਆਂ। ਹਾਂਜੀ, ਸਵਾਰੀ ਵਾਸਤੇ। ਹਾਂਜੀ, ਇਹ ਆਮ ਹੈ, ਅਕਸਰ ਤੇ ਉੱਠ ਲੈਂਦੇ ਨੇ ਲੇਕਿਨ ਆਮ ਹੈ ਸਵਾਰੀ ਵਾਸਤੇ। ਹਾਂਜੀ, ਮਾ ਯਰ ਕਬੂਨ, ਜਿਸ ਤੇ ਇਹ ਸਵਾਰ ਹੁੰਦੇ ਨੇ। ਵਹੀ ਯਸ਼ਾ ਨੋ ਰੇ ਕਹੋ, ਅਗਰ ਅਸੀਂ ਚਾਹੀਏ ਅਸੀਂ ਇਹਨਾਂ ਨੂੰ ਗਰਕ ਕਰ ਦੇ।
ਹਾਂਜੀ ਕਿੱਥੇ ਸਮੁੰਦਰ ਬੁਰਦ ਕਰ ਦੇਗੀ ਤੇ ਕੀ ਇਹ ਫਲਾ ਸਰੀ ਖਾਲਾ ਹੁਮ ਔਰ ਇਹਨਾਂ ਦੀ ਆਹੋ ਬਕਾ ਤੇ ਹਾਂਜੀ ਇਹਨਾਂ ਨੂੰ ਦਿਲਾਸਾ ਦੇਵਣ ਵਾਲਾ ਇਹਨਾਂ ਦੀ ਉਹ ਮੁਸੀਬਤਾਂ ਟਣਨ ਵਾਲਾ ਕੋਈ ਵੀ ਨਾ ਹੋ ਨਾ ਕੋਈ ਸਫਾਰਸ਼ੀ ਨਾ ਕੋਈ ਇਹਨਾਂ ਦਾ ਸ਼ਰੀਕ ਨਾ ਕੋਈ ਕਬਰ ਪ੍ਰਸਤਾਂ ਦੀ ਕਬਰ ਹਾਂਜੀ ਤੇ ਨਾ ਕਿਸੇ ਦਾ ਬੁੱਤ ਨਾ ਚੰਦ ਸਾਡੇ ਸਾਹਮਣੇ ਆਵੇ ਨਾ ਸੂਰਜ ਇਹਨਾਂ ਦੀ ਫਰਿਆਦ ਰਸੀ ਕਰੇ ਹਾਂਜੀ ਵਲਾ ਹੁਮ ਯੁਨਕਜ਼ੂਨ ਔਰ ਨਾ ਇਹ ਬਚਾਏ ਜਾ ਸਕਣ ਇਲਾ ਰਹਿਮਤਮ ਮਿੰਨਾ ਹਾਂ ਸਿਰਫ ਸਾਡੀ ਰਹਿਮਤ ਆੜੇ ਆਵੇ ਤੇ ਬਚ ਸਕਦੇ ਨੇ ਵਰਨਾ ਨਹੀਂ ਕੋਈ ਨਹੀਂ ਬਚਾ ਸਕਦਾ ਮਖਲੂਕ ਚੋਂ ਇਹਨਾਂ ਦਾ ਕੋਈ ਮੁਸ਼ਕਲ ਕੁਸ਼ਾ ਸ਼ਰਾਕਤ ਦਾ ਨਹੀਂ ਦਾਵਾ ਕਰ ਸਕਦਾ ਇਹਨਾਂ ਦਾ ਕੋਈ ਮੁਸ਼ਕਲ ਕੁਸ਼ਾ ਸਾਨੂੰ ਸਿਫਾਰਿਸ਼ ਕਰਕੇ ਸਾਡੇ ਇਰਾਦੇ ਤਬਦੀਲ ਨਹੀਂ ਕਰ ਸਕਦਾ ਰਹਿਮਤਮ ਮਿੰਨਾ ਵਾ ਮਤਾ ਅਨ ਇਲਾਹੀਨ ਇੱਕ ਟਾਈਮ ਤੱਕ ਇਹਨਾਂ ਲਈ ਮਤਾ ਹੈ ਰਹਿਣ ਦਾ ਸਮਾਨ ਹੈ ਬਈ ਜ਼ਾਕੀ ਲਾਲਾ ਹੁਮ ਜਦੋਂ ਇਹਨਾਂ ਨੂੰ ਆਖਿਆ ਜਾਂਦਾ ਕਿਹਨਾਂ ਨੂੰ ਮੁਸ਼ਰਕੀਨ ਨੂੰ ਜਿਹੜੇ ਬਹਾਨਾ ਬਣਾ ਕੇ ਸਾਡੇ ਸਫਾਰਸ਼ੀ ਨੇ ਦਰਗਾਹ ਆਬਾਦ ਕਰਦੇ ਨੇ ਇਤਕੂ ਮਾਂ ਬਹਿਨਾ ਏਦੀ ਕੁਮ ਮਾਂ ਖਲਫਾ ਕੁਮ ਓਏ ਡਰ ਜਾਓ ਜਿਹੜਾ ਕੋਈ ਤੁਹਾਡੇ ਸਾਹਮਣੇ ਕਿਸ ਕੀ ਸਾਹਮਣੇ ਤੋਂ ਤੂੰ ਡਰਨਾ ਓਏ ਅਜ਼ਾਬ ਦਿਨ ਰਾਤ ਵੇਖਦੇ ਨਹੀਂ ਜੇ ਕਦੇ ਸੈਲਾਬ ਦੇ ਨਾਲ ਅਜ਼ਾਬ ਹੋ ਰਿਹਾ ਕਿਧਰੇ ਜ਼ਮੀਨ ਦੰਸਾਈ ਜਾ ਰਹੀ ਹੈ ਕਿਧਰੇ ਅਸਮਾਨਾਂ ਤੋਂ ਹਨੇਰੀਆਂ ਚੱਲ ਰਹੀਆਂ ਨੇ ਸਾਹਮਣੇ ਤੁਹਾਡੇ ਹੁੰਦਾ ਪਿਆ ਹਾਂਜੀ ਅੰਨੇ ਉਹ ਵੀ ਫਲਾਂ ਪੜਦੇ ਨਹੀਂ ਜੇ ਫਲਾਂ ਜਗ੍ਹਾ ਤੇ ਜ਼ਮੀਨ ਤਰਸ ਗਈ ਇਤਨੇ ਬੰਦੇ ਇਤਨੀਆਂ ਬਸਤੀਆਂ ਡੁੱਬ ਗਈਆਂ ਇਤਨੀਆਂ ਬਸਤੀਆਂ ਗਰਕ ਹੋ ਗਈਆਂ ਫਲਾਂ ਜਹਾਜ਼ ਜਿਹੜਾ ਹੈ ਉਹ ਸਮੁੰਦਰ ਵਿੱਚ ਹੀ ਰਹਿ ਗਿਆ ਉਹ ਇਹਦੇ ਤੂੰ ਸਬਕ ਹਾਸਲ ਕਰੋ ਵਮਾ ਖਲਫਾ ਕੋ ਤੇ ਉਹ ਜਿਹੜਾ ਪਿੱਛੇ ਆਉਣਾ ਉਹਦੇ ਤੂੰ ਵੀ ਸਬਕ ਲਓ ਪਿੱਛੇ ਕੀ ਆਉਣਾ ਉਹ ਉਖਰਵੀ ਅਜ਼ਾਬ ਹੈ ਜਹਨਮ ਦਾ ਅਜ਼ਾਬ ਹੈ ਉਹਦੇ ਤੂੰ ਵੀ ਸਬਕ ਲਓ ਲਾਲ ਲਕੁਮ ਤੁਰ ਹਮੂਨ ਤਾਂ ਕਿ ਤੁਹਾਡੇ ਤੇ ਰਹਿਮ ਕੀਤਾ ਜਾਵੇ ਇਹ ਵੇਖ ਲਓ ਪਹਿਲੇ ਕੀ ਆ ਪਹਿਲੇ ਚੱਲਦਾ ਪਿਆ ਹਾ ਉਹਨਾਂ ਇਹ ਸਬਕ ਨਹੀਂ ਲੇਤੇ ਹੁਣ ਡਾਇਰੈਕਟ ਹੋ ਗਿਆ ਅੱਲਾ ਪਾਕ ਨੇ ਆਪਣੀ ਰਹਿਮਤ ਵਿਖਾਈ ਵੀ ਇਹ ਚੀਜ਼ਾਂ ਤੂੰ ਸਬਕ ਲਓ ਵਮਾ ਤਾਤੀ ਮਿਨ ਆਯਾਤਿਮ ਮਿਨ ਆਯਾਤ ਰੱਬਿਹਿਮ ਇਲਾ ਕਾਨੂ ਅਨਹਾ ਮੁਰਦੀਨ ਜਦੋਂ ਵੀ ਕੋਈ ਆਇਤ ਆਉਂਦੀ ਹੈ ਹਾਂਜੀ ਜਦੋਂ ਵੀ ਕੋਈ ਨਿਸ਼ਾਨੀ ਆਉਂਦੀ ਹੈ ਜਦੋਂ ਵੀ ਕੋਈ ਅਸੀਂ ਨਵੀਂ ਬਾਤ ਕਰਦੇ ਹਾਂ ਉਹਦਾ ਮਜ਼ਾਕ ਉਡਾ ਸਿੱਧੇ ਹੋਣ ਦਾ ਨਾਂ ਨਹੀਂ ਲੈਂਦੇ ਵਈ ਜ਼ਾ ਕੀ ਲਲਹੁਮ ਜਦੋਂ ਇਹਨਾਂ ਨੂੰ ਆਖਿਆ ਜਾਂਦਾ ਅਨਫੇਕੂ ਖਰਚ ਕਰੋ ਮਿਮਾ ਰਾਜ਼ਾ ਕਾ ਕੋ ਮੁੱਲਾ ਹੋ ਜਿਹੜਾ ਕੁਝ ਅੱਲਾ ਨੇ ਦਿੱਤਾ ਗੁਰਬਾ ਤੇ ਵੀ ਖਰਚ ਕਰੋ ਕਾਲ ਅਲਜ਼ੀਨ ਕਫਰੂ ਲਿਲਜ਼ੀਨ ਆਮਨੂ ਕਾਫਰ ਕੀ ਇਮਾਨ ਵਾਲਿਆਂ ਨੂੰ ਆਖਦੇ ਹਾਂਜੀ ਅਨੋ ਤੇ ਮੋਹ ਮਨ ਲਓ ਲਓ ਯਸ਼ਾ ਉੱਲਾਹ ਆਤਾ ਮਾਓ ਅੱਛਾ ਅਸੀਂ ਖਵਾਈਏ ਅਗਰ ਅੱਲਾ ਚਾਹੇ ਤੇ ਇਹਨਾਂ ਨੂੰ ਖਵਾ ਦੇਵੇ ਨਾ ਅੱਲਾ ਇਹਨਾਂ ਨੂੰ ਭੁੱਖਾ ਰੱਖਣਾ ਚਾਹੁੰਦਾ ਹੈ ਇਸ ਲਈ ਸਾਨੂੰ ਕੀ ਜ਼ਰੂਰਤ ਹੈ ਇਹਨਾਂ ਕੋ ਅੱਗੂ ਮਜ਼ਾਕ ਕਰਦਾ ਜਦੋਂ ਅੱਲਾ ਪਾਕ ਇਨਫਾਕ ਦੀ ਬਾਤ ਕਰਦਾ ਵੀ ਗੁਰਬਾਤ ਇਨਫਾਕ ਕੀਤਾ ਕਰੋ ਉਹਦਾ ਵੀ ਮਜ਼ਾਕ ਬਣਾ ਦੇਣ ਇਹਨਾਂ ਅੰਤੋ ਮਿਲਾ ਫੀ ਜ਼ਲਾਲ ਮੁਬੀਨ ਉੱਤੋਂ ਕੀ ਆਖਦੇ ਤੁਸੀਂ ਤਾਂ ਵਾਹ ਗੁਮਰਾਹੀ ਤੇ ਹਾਂਜੀ ਇਹ ਗਰੀਬਾਂ ਦਾ ਆਖਣਾ ਨਾ ਬਈ ਗਰੀਬਾਂ ਦਾ ਧਿਆਨ ਰੱਖੋ ਇਹ ਵੀ ਗੁਮਰਾਹ ਵਾਈ ਅਕੂਲ ਉੱਤੋਂ ਨਵਾਂ ਮਜ਼ਾਕ ਵਾਈ ਅਕੂਲ ਅੱਗੂ ਆਖਦੇ ਨੇ ਮਤਾ ਹਾਜ਼ਲ ਵਾਦੋ ਇਨ ਕੋਨ ਤੁਮ ਸਾਦਕੀ ਇਹ ਵਾਅਦਾ ਕਦੋਂ ਪੂਰਾ ਹੋ ਸੀ ਜੀ ਜੇ ਅਗਰ ਤੁਸੀਂ ਸੱਚੇ ਹੋ ਤਾਂ ਵਾਅਦਾ ਪੂਰਾ ਕਰਕੇ ਵਿਖਾਓ ਨਬੀ ਦਾ ਦਾਅਵਾ ਤਾਂ ਨਹੀਂ ਆ ਨਾ ਕਿ ਮੈਂ ਅਜ਼ਾਬ ਲਿਆਸਾਂ ਨਬੀ ਦਾ ਇਹ ਆਖਦਾ ਬਾਰੀ ਤਾਲਾ ਦੀ ਤਰਫੋਂ ਅਜ਼ਾਬ ਆਏਗਾ ਹਾਂਜੀ ਮਾ ਯੰਜ਼ਰੂਨ ਅੱਛਾ ਇਹ ਫਿਰ ਕਿਸ ਚੀਜ਼ ਦਾ ਇੰਤਜ਼ਾਰ ਕਰ ਰਹੇ ਨੇ
ਇਲਾ ਸਹਿਹਤਮ ਵਾਹਿਦ, ਇਹ ਇੱਕੋ ਚੀਖ ਦੇ ਇੰਤਜ਼ਾਰ ਵਿੱਚ ਨੇ। ਹਾਂਜੀ, ਇਹ ਤੇ ਅੱਲਾ ਪਾਕ ਦਾ ਗੁੱਸਾ, ਇੱਕੋ ਚੀਖ ਦੇ ਇੰਤਜ਼ਾਰ ਵਿੱਚ ਨੇ। ਤਾਂ ਖੁਦ ਹੁਮ ਉਹ ਚੀਖ ਇਹਨਾਂ ਦੇ ਆਣ ਕੇ ਫੜੇ। ਹਾਂਜੀ, ਬਹੁਮ ਯਖਿਸੇ ਮੂੰਹ ਨੇ, ਔਰ ਇਹ ਝਗੜਾ ਕਰਦੇ ਪਏ ਹੋਣ ਕੇ, ਸ਼ਾਇਦ ਝਗੜਾ ਕਰਦੇ ਪਏ। ਇਹ ਸਫਾਰਸ਼ੀ ਹੈਣ, ਹਾਂਜੀ, ਇਹਨਾਂ ਦੇ ਹੱਥ ਚ ਇਖਤਿਆਰਾਤ ਹੈਣ, ਇਸ ਲਈ ਅਸੀਂ ਹਾਜ਼ਰੀਆਂ ਦਿੰਦੇ ਹਾਂ। ਤੇ ਚੀਖ ਆਵੇ ਤੇ ਇਹਨਾਂ ਦਾ ਕੰਮ ਤਮਾਮ ਹੋਵੇ। ਫਲਾ ਯਸਤੀ ਉਹਨਾਂ, ਇਹਨਾਂ ਵਿੱਚ ਇੰਨੀ ਤਾਕਤ, ਅੱਜ ਤਾਂ ਇਹ ਹੈ ਨਾ ਚੌਧਰੀ ਬਣੇ ਕਲੋਤੇ, ਮਾਰ ਦਿਓ ਜੀ। ਅੱਜ ਹਾਲਤ ਇਹ, ਹਾਂਜੀ, ਕਿ ਮੁਸਲਮਾਨਾਂ ਦੀ ਤੁਸੀਂ ਕਿਸੇ ਨੂੰ ਤੁਸੀਂ ਸਮਝਾ ਕੇ ਦੇਖ ਲਓ। ਅੱਲਾ ਪਾਕ ਆਖਦਾ ਜਦੋਂ ਫਿਰ ਚਿੰਗਾੜ ਆਈ ਨਾ, ਇੱਕੋ ਚਿੰਗਾੜ ਆਉਣੀ ਹੈ, ਇਹਨਾਂ ਵਿੱਚ ਇੰਨੀ ਤਾਕਤ ਨਹੀਂ ਰਾਣੀ ਕਿਸ ਚਾਹੀ ਦੀ ਤੌਸੀਅਤ ਕਿ ਵਸੀਅਤ ਕਰ ਸਕਣ, ਕਿਸੇ ਨੂੰ ਦੱਸ ਸਕਣ, ਮੇਰੇ ਬੱਚਿਆਂ ਨੂੰ ਆਹ ਪੈਗਾਮ ਦੇ ਦੇਵੀ, ਹਾਂਜੀ, ਮੇਰੇ ਪਿਛਲਿਆਂ ਲਈ ਆਹ ਪੈਗਾਮ ਜੇ। ਤੌਸੀਅਤ ਬਲਾ ਇਲਾ ਅਹਲਿਹਿਮ ਯਰਜਿਉਨ, ਨਾ ਇਹਨਾਂ ਨੂੰ ਇੰਨੀ ਮੋਹਲਤ ਮਿਲਣੀ ਹੈ ਕਿ ਪਿੱਛੋਂ ਘਰ ਵਾਲਿਆਂ ਦਾ ਪਤਾ ਲੈ ਲਵਣ, ਹਾਂਜੀ, ਉੱਥੇ ਮੁੜ ਕੇ ਜਾ ਸਕਣ, ਬਈ ਇਹ ਇੱਥੇ ਕੀ ਬਣੀਆ। ਫਿਰ ਟਾਈਮ ਖਤਮ ਹੈ, ਮੈਨੂੰ ਫਿਰ ਕਾਫੀ ਸੂਰ ਹੈ। ਹਾਂਜੀ, ਇਹ ਤਾਂ ਹੈ ਨਾ ਭੈੜਾ, ਬਈ ਜਦੋਂ ਭੈੜੀ ਚੀਖ ਪਹੁੰਚੀ ਤੇ ਕਿਸੇ ਨੂੰ ਕੁਛ ਨਹੀਂ ਲੱਭਣਾ। ਦੂਜੀ ਚੀਖ ਫੈਜ਼ਾ ਨਫੇ ਕਾਫੀ ਸੂਰ ਹੈ, ਜਦੋਂ ਸੂਰ ਦੇ ਵਿੱਚ ਫੂਕ ਮਾਰ ਦਿੱਤਾ ਜਾਏਗਾ। ਫੈਜ਼ਾ ਹੁਮ ਮਿਨਲ ਅਜਦਾਸ ਇਲਾ ਰੱਬਿਹਿਮ ਯਨਸਲ, ਇਹ ਆਪਣੇ ਰੱਬ ਦੀ ਬਾਰਗਾਹ ਦੇ ਵਿੱਚ, ਹਾਂਜੀ, ਤੇਜ਼ੀ ਦੇ ਨਾਲ ਆਣਗੇ, ਹਾਜ਼ਰ ਹੋਣਗੇ, ਕਿਵੇਂ ਅਜਦਾਸ ਚੋਂ ਨਿਕਲ ਕੇ। ਕੀ ਲਫ਼ਜ਼ ਆਇਆ ਹੈ? ਅਜਦਾਸ ਚੋਂ ਨਿਕਲ ਕੇ। ਅਜਦਾਸ ਕਿਉਂ ਆਖਿਆ ਜਾਂਦਾ? ਹਾਂਜੀ, ਅਜਦਾਸ ਇਸ ਲਈ ਆਖਿਆ ਜਾਂਦਾ ਭਾਈ ਸਾਹਿਬ ਕਿ ਇਹ ਸਾਰਾ ਜ਼ਮੀਨ ਉਸਮਾਨ ਉਡਾ ਦਿੱਤਾ ਜਾਏ, ਜ਼ਮੀਨ ਅਸਮਾਨ ਉਡਾ ਦਿੱਤਾ ਜਾਏਗਾ, ਇੱਕ ਨਵਾਂ ਜ਼ਮੀਨ ਉਹ ਅਸਮਾਨ ਕਾਇਮ ਕੀਤਾ ਜਾਏਗਾ। ਉਸ ਜ਼ਮੀਨ ਚੋਂ ਜਿਸ ਦੇ ਵਿੱਚੋਂ ਅਸੀਂ ਉੱਠਾਂਗੇ ਉਹਨੂੰ ਆਖਦੇ ਨੇ, ਜਿਸ ਜਗ੍ਹਾ ਤੋਂ ਉੱਠਾਂਗੇ ਉਹਨਾਂ ਨੂੰ ਆਖਦੇ ਨੇ ਅਜਦਾਸ। ਹਾਂਜੀ, ਇਹ ਉੱਥੋਂ ਨਿਕਲਣਗੇ ਤੇ ਨੱਸਣਗੇ ਆਪਣੇ ਰੱਬ ਦੀ ਤਰਫ, ਕਾਲੀਆ ਵੈਲਾ, ਉਦੋਂ ਦੌੜਾ ਮਾਰਦੇ ਹੋਏ ਚੱਲਣ, ਹਾਏ ਅਸੀਂ ਤਾਂ ਬਰਬਾਦ ਹੋ ਗਏ, ਮਮ ਬਾਸਨਾ ਮਿਮ ਮਰਕਾ ਦੇ ਨਾਂ ਸਾਨੂੰ ਕਹਿ ਉਠਾਇਆ, ਸਾਡੀ ਖਾਬ ਗਾਹ ਅੱਜ ਤਾਂ ਸੁੱਤੇ ਪਿਆ ਸੇ। ਹਾਜ਼ਾ ਮਾ ਵਾਦਰ ਰਹਿਮਾਨ, ਇਹ ਜੇ ਉਹ ਵਾਦਾ ਜਿਹੜਾ ਰਹਿਮਾਨ ਨੇ ਤੁਹਾਡੇ ਨਾਲ ਕੀਤਾ ਕਿ ਹਸ਼ਰ ਬਰਪਾ ਹੋਏਗਾ। ਬਸ ਸਾਦਾ ਕਲ ਮੁਰਸਲੂਨ, ਔਰ ਰਸੂਲਾਂ ਨੇ ਸੱਚ ਆਖਿਆ, ਇਨ ਕਾਨਤ ਇਲਾ ਸਹਿਹਤਮ ਵਾਹਿਦਾ, ਇਹ ਬਿਲਕੁਲ ਇੱਕੋ ਹੀ ਹੋਣੀ ਹੈ ਚੀਖ। ਫੈਜ਼ਾ ਹਮ ਜਮੀਉਨ ਲਦੈਨਾ ਮੋਜ਼ਰੂਨ, ਔਰ ਇਹ ਸਾਰੇ ਸਾਡੀ ਬਾਰਗਾਹ 'ਚ ਹਾਜ਼ਰ ਹੋਣਗੇ। ਫਲ ਯੌਮਾ ਲਾ ਤੁਜ਼ਲਮੂ ਨਫਸੁਨ ਸ਼ਯਅ, ਸ਼ਯਅ ਨੂੰ ਕੀ ਲਿਆਂਦਾ ਗਿਆ? ਨਕਰਾ, ਕਿਸੇ ਜਾਨ ਤੇ ਜ਼ਰਾ ਜ਼ੁਲਮ ਨਹੀਂ ਹੋਏਗਾ, ਬਈ ਕਿਸੇ ਨੂੰ ਐਵੇਂ ਕੀਤੀਆਂ ਵਿੱਚ ਫੜ ਲਿਆ ਜਾਵੇ। ਸ਼ਯਅ ਵਲਾ ਤੁਜ਼ਾਉਣਾ ਇਲਾ ਮਾ ਕੁੰਤੁਮ ਤਾਮਲੂਨ, ਔਰ ਸਿਰਫ ਮਿਲੇਗਾ ਤੁਹਾਡੇ ਅਮਲਾਂ ਦੀ ਜਜ਼ਾ ਮਿਲੇ। ਹਾਂਜੀ, ਜਿਹੜਾ ਜ਼ਿਆਦਾ ਮਿਲੇਗਾ ਉਹਦਾ ਫਜ਼ਲ ਹੋਏਗਾ। ਇਨਾ ਅਸਹਾਬ ਅਲ ਜੰਨਤ ਅਲ ਯੌਮਾ ਫੀ ਸ਼ੁਗਲਿਨ ਫਾਕਿਰ, ਫਿਰ ਜਦੋਂ ਹਿਸਾਬ ਕਿਤਾਬ ਹੋਏਗਾ, ਜੰਤੀ ਜਨਤਾ ਦੇ ਵਿੱਚ, ਹਾਂਜੀ, ਉਹ ਰਾਜ਼ੀ ਖੁਸ਼ ਹੋਣਗੇ। ਹੁਮ ਵਾਜ਼ਵਾਜ ਹੁਮ ਫੀ ਜ਼ਿਲਾਲਿਨ, ਉਹ ਤੇ ਉਹਨਾਂ ਦੇ ਜੋੜੇ, ਹਾਂਜੀ, ਉਹ ਸਾਇਆਂ ਦੇ ਥੱਲੇ, ਜੰਨਤ ਦੇ ਦਰਖਤਾਂ ਦੇ ਸਾਇਆਂ ਦੇ ਥੱਲੇ, ਅਲ ਅਰਾਏ ਕੇ ਉੱਥੇ ਲੱਗੇ ਹੋਏ ਪਲੰਗ,
ਮੁਤਕਿਉਨ ਉੱਤੇ ਲੱਗੇ ਹੋਏ ਤਕੀਏ ਆਰਾਮ ਕਰਨਗੇ। ਲਹੁਮ ਫੀਹਾ ਫਾਕਿਆਤੁਨ ਉੱਥੇ ਉਹਨਾਂ ਲਈ ਮੇਵੇ ਤੇ ਫਲ, ਹਾਂਜੀ ਵਲਹੁਮ ਮਾ ਯਦਉਨ ਜਿਹੜੀ ਆਰਜ਼ੂ ਕਰਨਗੇ ਜਿਹੜੀ ਸ਼ਾਹ ਮੰਗਣਗੇ ਉਹਨਾਂ ਦਿੱਤੀ ਜਾਏਗੀ। ਸਲਾਮ ਹੁਣ ਕੌਲਮ ਮਿਰ ਰੱਬ ਰਹੀਮ, ਨਾਲ ਹੀ ਵਕਫੇ ਵਕਫੇ ਬਾਅਦ ਬਾਰੀ ਤਾਲਾ ਦੀ ਤਰਫੋਂ ਸਲਾਮ ਆਇਆ ਕਰੇ। ਇਹ ਸਲਾਮ ਮੁਬਾਰਕ ਦਾ ਸਲਾਮ, ਹਾਂਜੀ ਇਹ ਮੁਬਾਰਕ ਹੈ। ਮੁਬਾਰਕ ਹੋਵੇ ਤੁਸੀਂ ਬਚ ਗਏ, ਚੰਗੇ ਰਹਿ ਗਏ, ਸਲਾਮਤੀ ਹੋਵੇ ਤੁਹਾਡੇ ਦੀ ਉਹਨਾਂ ਦੇ ਰੱਬ ਦੀ ਤਰਫੋਂ। ਕੌਲਮ ਮਿਰ ਰੱਬ ਰਹੀਮ, ਰੱਬ ਦੀ ਤਰਫੋਂ, ਰਹੀਮ ਰੱਬ ਦੀ ਤਰਫੋਂ ਸਲਾਮ ਆਏਗਾ। ਇਮਾਨ ਦੇ ਨਾਲ ਇਕੱਠਾ ਖਲੋਣਾ ਨਹੀਂ ਬਣਦਾ, ਇੱਕ ਸਾਈਡ ਤੇ ਹੋ ਜਾਓ। ਅਲਮ ਆਹਦ ਇਲੈਕੁਮ ਯਾ ਬਨੀ ਆਦਮ, ਇਹ ਬਨੀ ਆਦਮ ਤੁਹਾਡੇ ਨਾਲ ਮੁਆਹਦਾ ਨਹੀਂ ਕੀਤਾ, ਤੁਹਾਡੇ ਨਾਲ ਗੱਲਬਾਤ ਨਹੀਂ ਹੋਈ ਹੋਈ ਸਾਡੀ ਕਿ ਅੱਲਾ ਤਾਬਦੁ ਸ਼ੈਤਾਨ, ਸ਼ੈਤਾਨ ਦੀ ਪੂਜਾ ਨਹੀਂ ਕਰਨੀ। ਸ਼ੈਤਾਨ ਨੂੰ ਸਜਦੇ ਕਰਦੇ ਕਿਸੇ ਨੇ ਵੇਖਿਆ ਜੇ, ਉਹ ਤਾਂ ਹਿੰਦੂ ਵੀ ਨਹੀਂ ਕਰਦੇ ਭਾਈ ਸਾਹਿਬ। ਸ਼ੈਤਾਨ ਦੀ ਬਾਤਾਂ ਤੇ ਚੱਲਣਾ, ਸ਼ੈਤਾਨ ਦੇ ਨਕਸ਼ੇ ਕਦਮ ਤੇ ਚੱਲਣਾ, ਸ਼ੈਤਾਨ ਆਖੇ ਬਈ ਆਏ, ਸ਼ੈਤਾਨ ਲਾ ਦੇਵੇ ਲੇਬਲ ਸ਼ਿਰਕ ਤੇ ਤੌਹੀਦ ਦਾ ਤੇ ਉਹਨੂੰ ਮੰਨ ਲੈਣਾ, ਇਹ ਹੈ ਇਬਾਦਤ ਸ਼ੈਤਾਨ ਦੀ। ਇਨਹੁ ਲਕੁਮ ਅਦੂ ਮੁਬੀਨ, ਅਸੀਂ ਦੱਸਿਆ ਕਿ ਵਾਜ਼ੇ ਤੁਹਾਡਾ ਦੁਸ਼ਮਣ ਜੇ, ਵਾਨੇ ਵਦੂ ਨਹੀਂ ਸਾਡੀ ਇਬਾਦਤ ਕਰਿਆ ਜੇ। ਹਾਜ਼ਾ ਸਿਰਾਤੁਲ ਮੁਸਤਕੀਮ, ਇਹ ਸਿੱਧਾ ਰਸਾ। ਵਾਲਾ ਕਦ ਸਾਨੂੰ ਕਸਮ ਹੈ, ਲਾਮ ਹੈ ਕਸਮੀਆ, ਅਦੱਲਾ ਮਿਨਕੁਮ ਜਬਿਲਨ ਕਸੀਰਾ, ਇਹ ਪਿਛਲੀ ਸਾਰੀ ਬਹਿਸ ਦਾ ਨਿਚੋੜਨ ਦਾ ਪਿਆ। ਉਹ ਤੁਹਾਨੂੰ ਇੱਕ ਪਹਾੜ ਜਿੰਨੇ ਲੋਕਾਂ ਨੂੰ, ਜਬਿਲ ਬਹੁਤ ਜ਼ਿਆਦਾ ਲੋਕਾਂ ਨੂੰ, ਦੂਜਾ ਹਾਂਜੀ ਉਹ ਗੁੰਮਰਾਹ ਕਰ ਚੁੱਕਿਆ। ਹਾਂਜੀ ਅਫਲਮ ਤਕੂਨ ਤਾ ਕੇ ਲੂਨ, ਅੱਛਾ ਅਕਲ ਤੂੰ ਕੰਮ ਨਹੀਂ ਲਓਗੇ, ਕੀ ਮਤਲਬ ਹੈ ਬਈ ਉਸ ਦੀਆਂ ਗੱਲਾਂ ਦੇ ਵਿੱਚ ਉਸਦੇ ਜਿਹੜੇ ਉਹ ਵਸਵਸੇ ਪਾਉਂਦਾ ਹੈ, ਉਸਦੇ ਵਸਵਸਿਆਂ ਨਾ ਪਹਿਚਾਣੋਗੇ ਤੇ ਬਾਅਦ ਨਾ ਆਓਗੇ। ਅੱਲਾ ਪਾਕ ਸਮਝਣ ਦੀ ਤੌਫੀਕ ਦੇਵੇ। ਇਹ ਹੁਣ ਵੇਖੋ ਤੁਸੀਂ ਬਿਲਕੁਲ ਕਲੀਅਰ ਨੇ ਬਾਤਾਂ ਕੁਰਾਨ ਦੀਆਂ, ਹਾਂਜੀ ਔਰ ਯਕੀਨ ਕਰੋ ਬਈ ਬਈਏ ਨਾਥ, ਹਾਂਜੀ ਵਾਜ਼ੇ, ਹਾਂਜੀ ਅੱਲਾ ਪਾਕ ਆਖਦਾ ਮੁਬੀਨ, ਹਾਂਜੀ ਤੇ ਇਹਨਾਂ ਚੀਜ਼ਾਂ ਨੂੰ ਛੱਡ ਕੇ ਤੇ ਜੋ ਸਾਡਾ ਹਸ਼ਰ ਹੋਇਆ ਪਿਆ, ਹਾਂਜੀ ਫਿਰ ਵੀ ਅਸੀਂ ਉਹ ਸਬਜ਼ ਬਾਗ ਵੇਖਦੇ ਰਹੀਏ ਬਈ ਅਸੀਂ ਕਰੀਏ ਕਰਾਵੀਏ ਕੱਖ ਨਾ, ਹਾਂਜੀ ਤੇ ਆਖੀਏ ਬਈ ਜਨਤਾ ਸਾਡੀਆਂ ਮੁੰਤਜ਼ਰ ਨੇ, ਇਹ ਐਵੇਂ ਸ਼ੈਤਾਨ ਦੇ ਬਹਿਲਾਵੇ ਨੇ ਔਰ ਇਹਨਾਂ ਬਾਤਾਂ ਤੇ ਸੋਚਣਾ ਪੈਣਾ ਸਾਡੇ ਉਲਮਾਏ ਕਰਾਮ, ਤਾਂ ਹੀ ਕੋਈ ਸੁੱਖ ਦਾ ਸਾਹ ਆ ਸਕਦਾ। ਹਾਂਜੀ ਵਾਖਿਰ ਦਾਵਾਨਾ ਅਲਹਮਦੁਲਿਲਾਹ ਰੱਬਿਲ ਆਲਮੀਨ।